और रोक जो है चूहे फाड़ दे ओए और रोक का पैन दे और रोक खड़ा हो सन रूप जा अपने मून रूप ही आना चज ने सन रूप कटाया जिम्मे बगला वेदा डंडिया। हाँ जी मित्रों क्लिपा मैं अगे थोड़िया लाइया बाकी ब्लॉग दे विच बहुत कुछ आ देखो एंड तक। हाँ जी मित्रों किवें हो की हाल चाल सारिया दे ते स्वागत है तुहाडा अपने एक होर नवे ब्लॉग दे विच ते पहला तो यार अपने चैनल नू कर लो सबसक्राइब रैबल ब्लॉग्स नू ते बैल आइकन नू नप लिया करो क्योंकि अपने ब्लॉग थोड़े थोड़े लेट आउंदे आ ते जदों भी आवे तुहानू घंटी जी वज के पता लग जे करे भी ब्लॉग आ गया। ते अज जिहड़ा तुसीं मैनू सारे जणे कहिंदे हुंदे सी ना भी यार तू डेली ब्लॉग नहीं पाँगा तो दरअसल मेरे को कंटेंट होंगे ही नहीं यार भी फालतू चीज़ा मेरे तो पाइया नहीं जाएँ। अज ना स्कॉर्पियो महीना हो गया खड़ी उवें ही शेड च खड़ी हुई है मैं लगता उन्हें सप्प सुपना बढ़ गया कोई जहाँ चूहा चावा तो मैं लगता नहीं वो स्टार्ट होगी एक तो वह धोनी है अज स्कॉर्पियो नाले मैं तेल पा के लिया नाले हो सकता तुम क्लिपा वेख लिया होनी स्टंट भी करा के आवेंगे उत्थे बाइया को जाना ग्राउंड तो आ जाओ फिर आप गलिया गुडिया धो लीए तो फिर आप चलते हैं स्टंट गेड़ी गुड़ी मारन तो आप चलीए लाइटा लुटा कर दी आ जो बूहा ना यार ये उदों का ला के रखा हुआ ये भी बहुत भैड़ा लगता तो क्योंकि यहाँ जो मेन बूहा से इन्हें स्यौंक लग गई सी जो आप स्टूडियो पेंट बनाता लें मोटर से परना फार्म तो यही आ पंगा भी इतने ना कीड़े मकौड़े जो बहुत आते घर वेख लो यार साडा तीन गरीब नवास सिंपल सोबर सुकून बहुत आता यार इतने रह के मैं तो कल ही सारी घड़ी बैठा रहना तो मित्रों हड़ा अपना फ्लैट ही ना इन यार रंग करने वाला सिकंजे जेन क्योंकि बाई ने सियालों फेरा आ जाना उ पंगे लिंदा हाँ गड्डी चढ़ा सिकंजे तो इनू भी रंग करा हूँ गर्मी वाली निका नहीं किया इनू खड़ी में पता नहीं किन्ना चेर हो चलिया इनू भी स्टार स्टूट करके देख रहे आप चलो मैं इनू बाहर कड़ दा एक बार फिर इन्हें धोने पहले ना ला लू के वेखने पैने ये ना हो मैं रेस करा दे सप्प डंग मार जे लो भी मित्रों स्टार्ट करके देख रहे हम दी कहीं बेचारी इन्ना चिर हो गया खड़ी ना ओह पतंदरा तू तो अजे भी बोलता अब बंदा या नहीं बोलना रहा इन बेचारी की माँ भैन एक करती हो जे रब्बा स्टार्ट रेस करना है थोड़ी जी ओहो लो भी मित्रों स्टार्ट पहले सेल्फ जी हो गई है तो यह मैं घट तो घट भी महीना हो चलिया स्टार्ट की महीने बाद मैं स्टार्ट किया एग्जॉस्ट पाए हूँ सैल्फ बजी के नाल दो पिंड ठाए हो उ गल हूँ इन मैं बाहर कड़ना एक बारी बाली गंदी हुई पी यार अंदरों बाली मित्रों स्लिप तुम वेख्या ना किमें कढ़ती है स्लिप तो यह ए ही कढ़ती बहुत ज्यादा कढ़ती है क्योंकि इन पावर बहुत है आप मोटर चला लिया हम माड़ी जी फिर धो के गड्डी फिर जाने घुमा फिर बेचारी मोटर दी चला झग्गा फड़ लीए मार देंगे माड़ी टाकी नहीं तो कम उवें मुड़ के ना जर्जी जमी रही है चे होना पैट बुल रखे कुत्ता इनू कहें पैट बुल पानी दे रहे है सुक मर गया हाँ जी मित्रों गड्डी दी आप चमका कहते डैशबोर्ड ना नवी स्कॉर्पियो ना भी वधिया तो जिहड़ा सीसा है वह तो इन्ना ज्यादा क्लीयर है ना भी आप आर पार भी वेख सकते सीसा नहीं
ਤੇ ਹੁਣ ਬੈਲਟ ਚ ਆਵਾਜ਼ ਆਉਣ ਲੱਗਦੀ ਆ ਕਹਿੰਦੇ ਪਾਣੀ ਪੈ ਗਿਆ ਬੈਲਟ ਚ ਮਿੱਤਰੋ ਜੈਡ ਬਲੈਕ ਟਾਇਰ ਤੇ ਪਰ ਉੱਪਰ ਪਾਣੀ ਮਾਰਿਆ ਮਿੱਟੀ ਜੀ ਲਾਤੀ ਸਾਰੀ ਚਮਕੀ ਪਈ ਕਿ ਨਹੀਂ ਪੂਰੀ ਹੁਣ ਇਹਨੂੰ ਲੈ ਕੇ ਚੱਲਦੇ ਮਾੜਾ ਜਿਹਾ ਉਹਦਾ ਉਹ ਵੀ ਮਿੱਤਰੋ ਆਪਾਂ ਹੋ ਗਏ ਥੋੜ੍ਹਾ ਜਿਹਾ ਰੈਡੀ ਬਾਲਾਂ ਨਹੀਂ ਥੋੜ੍ਹਾ ਜਿਹਾ ਹੋਏ ਹਾਂ ਹੁਣ ਆਪਾਂ ਇਹਦੇ 'ਚ ਤੇਲ ਪਵਾ ਲਈਏ ਅਤੇ ਨਾਲੇ ਇਹਨੂੰ ਘੁਮਾ ਘੁੰਮੂ ਕੇ ਦੇਖਾਂਗੇ ਜੇ ਤੋਂ ਆਰਾਮ ਨਾਲ ਹੀ ਜਾਣਾ ਪੈਣਾ ਵੀ ਜ਼ਿਆਦਾ ਤੇਲ ਜਾ ਜੇ ਆਪਾਂ ਇਹਨੂੰ ਭਜਾਇਆ ਫਿਰ ਇਹ ਸੂਟਾ ਹੀ ਮਾਰਦੀ ਆ ਕਿਉਂਕਿ ਨਾ ਇਹਦੇ 'ਚ ਇੱਕ ਤਾਂ ਟਰਬੋ ਲਾਇਆ ਹੋਇਆ ਅਤੇ ਤਾਂ ਕਰਕੇ ਤੇਲ ਜ਼ਿਆਦਾ ਖਾਂਦੀ ਇਹ ਪਬਲਿਕ ਰਿਐਕਸ਼ਨ ਚੈੱਕ ਕਰਨਾ ਅਤੇ ਪਿੰਡ ਵਾਲਿਆਂ ਦਾ ਵਿਚਾਰਿਆਂ ਦਾ ਇਹਨੂੰ ਤਾਂ ਐਂ ਦੇਖਦੇ ਆ ਬੰਦੇ ਵੀ ਜਿਵੇਂ ਪਤਾ ਨਹੀਂ BMW ਕਢਾ ਲਿਆਉਂਦੀ ਹੁੰਦੀ ਨਵੀਂ ਉਹ ਮਿੱਤਰੋ ਬਾਈ ਹੋਣੀ ਆ ਕੇ ਉਹ ਦੇਖਣਾ ਇੱਥਾਂ ਪਿੱਛੇ ਕਿਉਂ ਕਿੱਥੇ ਦਾ ਲਾ ਜੋ ਉੱਪਰ ਐਂ ਫਿਰ ਗੱਡੀ ਲਗਜ਼ਰੀ ਤਾਂ ਪੂਰੀ ਆ ਮਾੜੀ ਮੋਟੀ ਗੱਲ ਥੋੜ੍ਹੀ ਆ ਲਗਜ਼ਰੀ ਦੇ ਮਾਮਲੇ 'ਚ ਟੋਪ 'ਤੇ ਆਪਣੇ ਪੰਜਾਬ 'ਚ ਇਹ ਗੱਡੀ ਖੜਾ ਹੋਈ ਸੰਨ ਰੂਪ 'ਚ ਆਪਣੇ 'ਚ ਮੂਨ ਰੂਪ ਹੀ ਆ ਕਿਉਂ ਸਿਰਾ ਨਾ ਸਿਰਾ ਪੂਰਾ ਪੂਰਾ ਬੰਬ ਪੂਰਾ ਚੁੱਪ ਚਾਪ ਘਰੇ ਜਾਣਾ ਪੈਣਾ ਦੀ ਸਿੱਕੀ ਗਾਲਾਂ ਚੱਲ ਗਈ ਕੱਢਦੀਆਂ ਹਨ ਵਲੋਗ 'ਚ ਸਾਲੀ ਨੂੰ ਪਤਾ ਨਹੀਂ ਕੀ ਹੋ ਗਿਆ ਅਤੇ ਦੇਖਦੇ ਹਾਂ ਮਿਸਤਰੀ ਨੂੰ ਫੋਨ ਲੱਗ ਗਿਆ ਰੁਕ ਜੋ ਇਹ ਚਿੱਟੇ ਵਾਲੇ ਫੜਦੇ ਓਏ ਉਹ ਚਿੱਟੇ ਵਾਲੇ ਫੜਦੇ ਉਹ ਰੋਕਾ ਭੈਣ ਦਿਓ ਉਹ ਰੁਕ ਤੁਸੀਂ ਚਿੱਟਾ ਲਾਉਂ ਨਹੀਂ ਚਿੱਟਾ ਲਾਉਂ ਨਹੀਂ ਪਲਟਾ ਦੀ ਕਿਉਂਕਿ
ਕੱਲ੍ਹ ਨੂੰ ਆਪਾਂ ਸ਼ੂਟ ਕਰਨਾ ਟਿੱਬੇ 'ਤੇ ਡਾਇਰੈਕਟਰ ਡਰੋਨ ਸ਼ੋਟ ਲੈਣੇ ਆ, ਚੁਕਾਵਾਂਗੇ ਟਿੱਬੇ 'ਤੇ, ਹੋਰ ਸਟੰਟ ਦੇਖਾਂਗੇ ਕੋਈ ਇੱਥੇ, ਅਤੇ ਸੰਡੇ ਨੂੰ ਆਪਾਂ ਕਰਾਂਗੇ ਘੋੜੀਆਂ ਨਾਲ ਸ਼ੂਟ ਇੱਥੇ ਭਾਈ ਰੂਪੇ ਦੇ ਨੇੜੇ ਆ ਬਾਈਆਂ ਦਾ ਪਿੰਡ, ਉੱਥੇ ਘੋੜੀਆਂ। ਅਤੇ ਯਾਰ ਮੈਂ ਉਹੀ ਕਹਿੰਦਾ ਸੀ ਵੀ ਡੇਲੀ ਵਲੋਗ 'ਚ ਨਾ ਮੇਰੇ ਕੋਲ ਹੁੰਦਾ ਨਹੀਂ ਕੁਛ ਇੰਨਾ ਜ਼ਿਆਦਾ ਕੰਟੈਂਟ ਪਾਉਣ ਨੂੰ, ਵੀ ਜਿਵੇਂ ਬੰਦਾ ਉੱਠਿਆ ਹੁੰਦਾ ਤਾਂ ਚਲੋ ਸਾਰਿਆਂ ਨੂੰ ਪਤਾ, ਸਾਰੇ ਹੀ ਉੱਠਦੇ ਆ, ਮੈਂ ਉੱਠ ਪਿਆ, ਮੈਂ ਆਹ ਕਰ ਲਿਆ, ਮੈਂ ਉਹ ਕਰ ਲਿਆ, ਐਵੇਂ ਦੀਆਂ ਚੀਜ਼ਾਂ ਯਾਰ ਮੇਰੇ ਤੋਂ ਪੈਂਦੀਆਂ ਨਹੀਂ ਵਲੋਗਾਂ ਦੇ ਵਿੱਚ। ਅਤੇ ਬਾਕੀ ਕੋਸ਼ਿਸ਼ ਕਰ ਲਾਂਗੇ ਅੱਗੇ ਜੇ ਹੋਇਆ ਕੋਈ ਵਧੀਆ ਆਪਣੇ ਕੋਲ। ਮੈਨੂੰ ਐਂ ਹੁੰਦਾ ਵੀ ਜਿਹੜਾ ਵੀ ਵਲੋਗ ਪਾਵਾਂ ਕੋਈ ਕੰਟੈਂਟ ਹੋਵੇ ਵੀ ਵੇਖਣ 'ਚ ਵੀ ਸਵਾਦ ਆਵੇ, ਕਿਉਂਕਿ ਆਪਣਾ ਸਟੰਟਾਂ ਦਾ ਕੰਮ ਆ, ਵੀ ਜੇ ਆਪਾਂ ਸਾਰੀ ਦਿਹਾੜੀ ਵਿਹਲੇ ਪੈ ਕੇ ਮੈਂ ਵਲੋਗ ਪਾਈ ਜਾਊਂਗਾ ਤਾਂ ਉਹ ਕੀ ਫਾਇਦਾ, ਕਿਉਂਕਿ ਮੇਰਾ ਜ਼ਿਆਦਾ ਹੁਣ ਕੰਪਿਊਟਰ ਦਾ ਕੰਮ ਹੁੰਦਾ ਅਤੇ ਟਰੈਕਟਰ ਗੱਡੀ ਤੁਹਾਨੂੰ ਪਤਾ ਹੀ ਸੀ ਵੀ ਉੱਥੇ ਆ, ਉਹ ਅੱਜ ਆ ਜਾਣੀ ਆ, ਕੱਲ੍ਹ ਨੂੰ ਆ ਜਾਣੀ ਆ ਸੁਬਹਾ। ਅਤੇ ਬਾਕੀ ਕਮੈਂਟ ਕਰਕੇ ਦੱਸਦੇ ਰਿਹਾ ਕਰੋ ਵੀ ਕਿਵੇਂ ਦੀ ਚੀਜ਼ ਕੀ ਕਰਿਆ ਕਰੀਏ, ਉਵੇਂ ਦਾ ਆਪਾਂ ਤੁਹਾਨੂੰ ਕੰਟੈਂਟ ਬਣਾ ਬਣਾ ਕੇ ਦੇ ਦਿਆ ਕਰਾਂਗੇ। ਅਤੇ ਬਾਕੀ ਸਿੱਧੂ ਬਾਈ ਦੀ ਕੋਠੀ ਵੀ ਆਪਾਂ ਜਾ ਕੇ ਆਉਣਾ, ਉੱਥੇ ਗੱਲ ਹੁੰਦੀ ਪਈ ਆ ਅਜੇ। ਅਤੇ ਸਪੈਸ਼ਲ ਆਪਾਂ ਕੁਛ ਵੀ ਲਾਈਕ ਜਿਵੇਂ ਇੱਕ ਵਾਈਟ ਕਲਰ ਦਾ ਝੰਡਾ ਬਣਾ ਕੇ ਉਹਦੇ ਉੱਤੇ ਲਿਖਣਾ ਸਿੱਧੂ ਜਸਟਿਸ ਫੋਰ ਸਿੱਧੂ ਮੂਸੇਵਾਲਾ, ਐਵੇਂ ਦੀ ਕੋਈ ਰੀਪ੍ਰਜੈਂਟ ਕਰਨ ਵਾਸਤੇ ਕੋਈ ਆਪਾਂ ਜ਼ਿਆਦੀਆਂ ਵੀਡੀਓ ਬਣਾਉਣ ਨਹੀਂ ਜਾਣਾ, ਸਿਰਫ ਮਾਤਾ ਪਿਤਾ ਨੂੰ ਮਿਲ ਕੇ ਆਉਣਾ, ਕਿਉਂਕਿ ਮੈਨੂੰ ਇੰਨਾ ਪਤਾ ਵੀ ਜੇ ਸਿੱਧੂ ਮੂਸੇਵਾਲਾ ਬਾਈ ਜਿਉਂਦਾ ਹੁੰਦਾ ਨਾ ਤਾਂ ਉਹ ਆਪਣਾ ਟਰੈਕਟਰਾਂ ਨੂੰ ਬਹੁਤ ਸ਼ੌਂਕ ਸੀਗਾ, ਅਤੇ ਉਹਨੇ ਇੱਕ ਵਾਰੀ ਜ਼ਰੂਰ ਦੇਖਣਾ ਆਉਣਾ ਸੀ, ਜਾਂ ਉਹਨੇ ਬਾਈ ਨੇ ਸੱਦਣਾ ਹੀ ਸੀਗਾ ਵੀ ਇਹ ਟਰੈਕਟਰ ਵੀ ਉਹਨੂੰ ਵਧੀਆ ਲੱਗਣਾ ਸੀ, ਜਾਂ ਉਹਨੇ ਵੀ ਵਧੀਆ ਲਾਈਕ ਕਰਨਾ ਸੀ ਟਰੈਕਟਰ ਨੂੰ, ਮੈਨੂੰ ਪਤਾ ਉਹ ਚੀਜ਼ਾਂ ਐਵੇਂ ਦੀਆਂ ਚੀਜ਼ਾਂ ਬਹੁਤ ਲਾਈਕ ਕਰਦਾ ਸੀਗਾ ਬਾਈ। ਅਤੇ ਮੈਨੂੰ ਜਿਹੜੇ ਮੁੰਡੇ ਇੱਕ ਬਲੈਕ ਮਸਟੈਂਗ ਵਾਲਾ ਮੁੰਡਾ ਆ ਉਹਨੇ ਵੀ ਦੱਸਿਆ ਸੀ, ਕਹਿੰਦਾ ਵੀ ਬਾਈ ਨੇ ਸਪੈਸ਼ਲ ਆਪਾਂ ਨੂੰ ਸੱਦਿਆ ਸੀਗਾ ਵੀ ਰੀਲਾਂ ਵਾਸਤੇ, ਅਤੇ ਉੱਥੇ ਆਪਾਂ ਜਾ ਕੇ ਆਵਾਂਗੇ ਬਾਈ ਦੀ ਕੋਠੀ।